ਜੇ ਸਾਡੀ ਸਰਕਾਰਾਂ ਸਟੈਂਡ ਲੈਣ ਤਾਂ ਇਦਾਂ ਹੋ ਹੀ ਨਹੀਂ ਸਕਦੇ। ਨਾ ਸਾਡੇ ਨੌਜਵਾਨ ਸ਼ਹੀਦ ਹੋਣ, ਨਾ ਸਾਡੇ ਕਿਸਾਨ ਇਹਦਾ ਧਰਨੇ ਪਰ ਸ਼ਹੀਦ ਹੋਣ। ਪਰ ਸਰਕਾਰਾਂ ਇਹੋ ਜਿਹੇ ਚਾਹੁੰਦੀਆਂ ਨਹੀਂ ਹੈਗੀਆਂ। ਉਹਨਾਂ ਦੇ ਆਪਦੇ ਬੇਟੇ ਥੋੜੇ ਹੈਗੇ ਇੱਥੇ, ਬਿਲਕੁਲ ਆਪਦੇ ਬੇਟੇ ਹੋਣ ਤਾਂ ਪਤਾ ਲੱਗਾ। ਜੇ ਆਪਦੇ ਬੇਟੇ ਉੱਥੇ ਕਿਸੇ ਵੀ ਲੀਡਰ ਦਾ ਇੱਕ ਬੇਟਾ ਉੱਥੇ ਖੜ ਜੇ, ਮੈਂ ਮੰਨ ਜਾਊਂਗੀ। ਕਹਿਣਾ ਸੌਖਾ ਹੈ ਸ਼ਹੀਦੀ ਪਾਗੇ, ਪਰਿਵਾਰ 'ਤੇ ਕੀ ਬੀਤਦੀ ਹੈ। ਮੇਰੇ ਵਰਗੀਆਂ ਕਿੰਨੀਆਂ ਕੁ ਭੈਣਾਂ ਰੋਜ਼ ਰੋਂਦੀਆਂ ਹੋਣੀਆਂ, ਕਿੰਨੇ ਕੁ ਤੱਕ ਰੋ ਹੀ ਜਾਣਾ ਇਹ। ਨਾ ਸਾਡੀ ਸਰਕਾਰਾਂ ਐਕਸ਼ਨ ਲੈਣ ਜੋਗੀਆਂ ਹੈ, ਨਾ ਲੈ ਸਕਦੀਆਂ। ਬਸ ਇਹਨੇ ਵਰਲਡ ਕੱਪ ਕਰਾ ਦਿੱਤੇ, ਬਸ ਹੋਰ ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ। ਕੋਈ ਭਾਈਚਾਰਾ ਨਹੀਂ ਹੈਗਾ। ਜੇ ਉਹਨੇ ਮਿੱਤਰਤਾ ਦਿਖਾਉਣੀ ਹੁੰਦੀ ਤਾਂ ਸਰਹੱਦਾਂ 'ਤੇ ਵੀ ਦਿਖਾਉਂਦੇ, ਮੈਚਾਂ ਰਾਹੀਂ ਥੋੜ੍ਹੀ ਦਿਖਾਈ ਜਾ ਸਕਦੀ। ਪਿਛਲੇ ਦਿਨੀ ਜੰਮੂ ਦੇ ਪੁੰਛ ਇਲਾਕੇ 'ਚ ਸ਼ਹਾਦਤ ਪ੍ਰਾਪਤ ਕਰਨ ਵਾਲੇ ਨੂਰਪੁਰ ਬੇਦੀ ਦੇ ਪਿੰਡ ਪਚਰੰਦਾ ਦੇ ਜਵਾਨ ਸ਼ਹੀਦ ਗੱਜਨ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਨੇ ਭਾਰਤ ਤੇ ਪਾਕਿਸਤਾਨ ਵਿਚਾਲੇ ਖੇਡੇ ਜਾਣ ਵਾਲੇ ਵਰਲਡ ਕੱਪ T20 ਮੈਚ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਆਤੰਕਵਾਦੀਆਂ ਦੇ ਜ਼ਰੀਏ ਖੂਨੀ ਖੇਡ ਖੇਡ ਰਿਹਾ ਤੇ ਦੂਜੇ ਪਾਸੇ ਭਾਰਤ ਦਾ ਪਾਕਿਸਤਾਨ ਨਾਲ ਮੈਚ ਖੇਡਣਾ ਚੰਗੀ ਗੱਲ ਨਹੀਂ ਹੈ। ਉਹਨਾਂ ਦੀ ਪਤਨੀ ਨੇ ਕਿਹਾ ਕਿ ਜਿੱਥੇ ਸਾਡੇ ਦੇਸ਼ ਦੇ ਜਵਾਨ ਸ਼ਹਾਦਤਾਂ ਪ੍ਰਾਪਤ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਪਾਕਿਸਤਾਨ ਦੇ ਨਾਲ ਸਰਕਾਰ ਨੂੰ ਇਹ ਮੈਚ ਨਹੀਂ ਖਿਲਾਉਣਾ ਚਾਹੀਦਾ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਕਿਉਂਕਿ ਇਹ ਪੰਜਾਬ ਦੇ ਕਿਸਾਨਾਂ ਦੇ ਬੇਟੇ ਨੇ ਜੋ ਸ਼ਹਾਦਤਾਂ ਪ੍ਰਾਪਤ ਕਰਦੇ ਨੇ, ਜੇਕਰ ਕਿਸੇ ਲੀਡਰ ਦਾ ਬੇਟਾ ਬਾਰਡਰ ਤੇ ਭਾਰਤ ਮਾਤਾ ਦੀ ਰਾਖੀ ਕਰਨ ਤਾਂ ਮੰਨਣ ਵਾਲੀ ਗੱਲ ਹੋਵੇ। ਉਹਨਾਂ ਇਹ ਵੀ ਕਿਹਾ ਕਿ ਸਰਕਾਰਾਂ ਕੁਝ ਵੀ ਨਹੀਂ ਕਰਦੀਆਂ, ਜਦਕਿ ਆਏ ਦਿਨ ਨੌਜਵਾਨਾਂ ਦੀਆਂ ਬਾਰਡਰ ਤੇ ਸ਼ਹਾਦਤਾਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਇਹ ਹਾਲਾਤ ਵਿੱਚ ਇਹ ਮੈਚ ਨਹੀਂ ਹੋਣੇ ਚਾਹੀਦੇ, ਜਿੱਥੇ ਸਾਡੇ ਦੇਸ਼ ਦੇ ਨੌਜਵਾਨ ਸ਼ਹੀਦੀਆਂ ਦੇ ਰਹੇ ਸਰਹੱਦਾਂ 'ਤੇ, ਦੂਸਰੇ ਪਾਸੇ ਸਾਡੇ ਕਿਸਾਨ ਹੈ ਉੱਥੇ ਸ਼ੰਭੂ ਬਾਰਡਰਾਂ 'ਤੇ ਜਾਣ ਕੇ ਇੱਕ ਧਰਨੇ ਦੇ ਰਹੇ ਹੈ। ਪਰ ਇਹੋ ਜਿਹੇ ਹਾਲਾਤ 'ਚ ਜਿਹੜੇ ਮੈਚ ਨਹੀਂ ਹੋਣੇ ਚਾਹੀਦੇ, ਜਿੱਥੇ ਸਾਡੇ ਦੇਸ਼ ਦੇ ਨੌਜਵਾਨ ਸ਼ਹੀਦੀਆਂ ਪਾ ਰਹੇ, ਦੂਸਰੇ ਪਾਸੇ ਕਿਸਾਨ ਆਪਣੇ ਸ਼ਹੀਦੀਆਂ ਦੇ ਰਹੇ ਨੇ, ਕਿੱਥੋਂ ਮੈਚ ਇੱਕ ਪਾਸੇ ਪਾਕਿਸਤਾਨ ਦੇ ਹੀ ਲੋਕ ਆ ਰਹੇ ਇੱਥੇ ਹਮਲਾ ਕਰਨ ਵਾਸਤੇ। ਬਾਹਰੋਂ ਤਾਂ ਨਹੀਂ ਆਉਂਦੇ ਹੈਗੇ ਪਾਕਿਸਤਾਨ ਦੇ ਲੋਕ ਆਉਂਦੇ, ਉਹੀ ਹੋਰ ਤਾਂ ਨਹੀਂ ਕੋਈ ਹੈਗੇ, ਇੰਡੀਆ ਦੇ ਥੋੜ੍ਹੇ ਹੈਗੇ ਉੱਥੇ ਕਰੀ ਜਾਂਦੇ, ਸ਼ਹਿ ਦੇ ਰਹੇ ਤਦੇ ਹੋ ਰਹੇ ਇੱਦਾਂ, ਕਿੱਥੋਂ ਮਿੱਤਰਤਾ ਨਿਕਲੀ ਜਾਂਦੀ ਉਹਨਾਂ ਦੀ। ਸੋ ਇਹ ਸਰਕਾਰ ਨੇ ਸਾਡੀਆਂ ਰਲੀਆਂ ਮਿਲੀਆਂ ਏ, ਜੇ ਸਾਡੀ ਸਰਕਾਰਾਂ ਸਟੈਂਡ ਲੈਣ ਤਾਂ ਇੱਦਾਂ ਹੋ ਹੀ ਨਹੀਂ ਸਕਦੇ। ਨਾ ਸਾਡੇ ਨੌਜਵਾਨ ਸ਼ਹੀਦ ਹੋਣ, ਨਾ ਸਾਡੇ ਕਿਸਾਨ ਇਹਦੇ ਧਰਨੇ ਪਰ ਸ਼ਹੀਦ ਹੋਣ। ਕਰ ਸਕਦੀਆਂ, ਪਰ ਸਰਕਾਰਾਂ ਇਹੋ ਜਿਹੇ ਚਾਹੁੰਦੀਆਂ ਨਹੀਂ ਹੈਗੀਆਂ। ਉਹਨਾਂ ਦੇ ਆਪਦੇ ਬੇਟੇ ਥੋੜ੍ਹੇ ਹੈਗੇ ਇੱਥੇ, ਬਿਲਕੁਲ ਆਪਦੇ ਬੇਟੇ ਹੋਣ ਤਾਂ ਪਤਾ ਲੱਗਾ। ਜੇ ਆਪਦੇ ਬੇਟੇ ਉੱਥੇ ਕਿਸੇ ਵੀ ਲੀਡਰ ਦਾ ਇੱਕ ਬੇਟਾ ਉੱਥੇ ਖੜ ਜੇ, ਮੈਂ ਮੰਨ ਜਾਊਂਗੀ। ਕਿਉਂ ਨੇ ਸ਼ਹੀਦੀ ਦਿੱਤੀ, ਇੱਕ ਲੀਡਰ ਖੜ ਕੇ ਦੱਸ ਦੇ ਮੈਨੂੰ, ਨੇਤਾ ਕੋਈ ਵੀ ਖੜ ਕੇ ਦੱਸ ਦੇ। ਬਿਲਕੁਲ ਕਹਿਣਾ ਸੌਖਾ ਹੈ ਸ਼ਹੀਦੀ ਪਾਗੇ, ਪਰਿਵਾਰ 'ਤੇ ਕੀ ਬੀਤਦੀ ਹੈ। ਮੇਰੇ ਵਰਗੀਆਂ ਕਿੰਨੀਆਂ ਕੁ ਭੈਣਾਂ ਰੋਜ਼ ਰੋਂਦੀਆਂ ਹੋਣੀਆਂ, ਕਿੰਨੇ ਕੁ ਤੱਕ ਰੋ ਹੀ ਜਾਣਾ ਇਹ। ਇਹ ਕਦੋਂ ਤੱਕ ਸਿਲਸਿਲਾ ਇਹ ਜਾਰੀ ਰਹਿਣਾ, ਇਹ ਕਦੇ ਖਤਮ ਨਹੀਂ ਹੋ ਸਕਦਾ। ਨਾ ਸਾਡੀ ਸਰਕਾਰਾਂ ਐਕਸ਼ਨ ਲੈਣ ਜੋਗੀਆਂ ਹੈ, ਨਾ ਲੈ ਸਕਦੀਆਂ। ਬਸ ਇਹ ਨਹੀਂ ਵਰਲਡ ਕੱਪ ਕਰਾ ਦਿੱਤੇ, ਬਸ ਹੋਰ ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ। ਕੋਈ ਭਾਈਚਾਰਾ ਨਹੀਂ ਹੈਗਾ। ਜੇ ਉਹਨੇ ਮਿੱਤਰਤਾ ਦਿਖਾਉਣੀ ਹੁੰਦੀ ਤਾਂ ਸਰਹੱਦਾਂ 'ਤੇ ਵੀ ਦਿਖਾਉਂਦੇ, ਮੈਚਾਂ ਰਾਹੀਂ ਥੋੜ੍ਹੀ ਦਿਖਾਈ ਜਾ ਸਕਦੀ, ਸਰਹੱਦਾਂ 'ਤੇ ਵੀ ਦਿਖਾ ਸਕਦੇ ਨਾ। ਹੈਗਾ ਉਹ ਅੱਤਵਾਦੀ ਦੇਸ਼ ਹੈ, ਜਿੰਨਾ ਅੱਤਵਾਦ ਫੈਲਿਆ ਹੋਇਆ ਅਫਗਾਨਿਸਤਾਨ ਅਤੇ ਪਾਕਿਸਤਾਨ ਇਹਨਾਂ ਦੀ ਸ਼ਹਿ ਦੇ ਉੱਤੇ ਹੈ। ਹੁਣ ਅਫਗਾਨਿਸਤਾਨ ਨਾਲ ਰਲਾ ਲਿਆ ਉਹਨਾਂ ਨੇ, ਅਤੇ ਇਹ ਸਾਡੇ ਜਿਹੜੇ ਸਰਕਾਰੀ ਲੋਕ ਹੈਗੇ ਆ, ਸਾਡੇ ਬੱਚੇ ਸ਼ਹੀਦੀਆਂ ਪਾ ਰਹੇ ਆ ਬਾਰਡਰਾਂ ਦੇ ਉੱਤੇ, ਅਤੇ ਇਹ ਉੱਥੇ ਜਾ ਕੇ ਉਹਨਾਂ ਦੇ ਨਾਲ ਫਰੈਂਡਲੀ ਮੈਚ ਵਰਲਡ ਕੱਪ ਕਰ ਰਹੇ ਆ। ਸਾਨੂੰ ਇਹ ਦੱਸਿਆ ਜਾਵੇ ਕਿ ਪਾਕਿਸਤਾਨ ਦੇ ਨਾਲ ਕਿਹੋ ਜਿਹਾ ਸਲੂਕ ਕਰਦੇ ਆ ਜਾਂ ਕਰਨਾ ਚਾਹੁੰਦੇ ਆ, ਬਈ ਜੇ ਸਾਡੇ ਬੱਚਿਆਂ ਦਾ ਇਹਨਾਂ ਨੂੰ ਦਰਦ ਨਹੀਂ ਹੈ ਫਿਰ ਤਾਂ ਇਹ ਫਰੈਂਡਲੀ ਮੈਚ ਖੇਡਣ। ਇਹਨਾਂ ਨੂੰ ਸਰਕਾਰ ਚਲਾਉਣ ਦਾ ਫਿਰ ਅਧਿਕਾਰ ਵੀ ਕੋਈ ਨਹੀਂ ਹੈ। ਸਾਡੇ ਲੋਕ ਜਦੋਂ ਸ਼ਹੀਦੀਆਂ ਪਾ ਰਹੇ ਆ, ਇਹਨਾਂ ਲੋਕਾਂ ਨੂੰ ਦਰਦ ਨਹੀਂ ਹੋ ਰਿਹਾ,
दर्द इन्हों होगा जे इन्हों अपने बच्चे उत्थे होंगे। इन्हों अपना बच्चा कोई नहीं है ना, इन्होंने बॉडर से भेजना, इन्होंने राजसी लोग है, राजसी इन्होंने राजनीति करवानी है उन्होंने। पर जिहड़ा दर्द सानू हो रहा इस वक्त साडे बच्चे शहीदियां पा गए, सरदार गजन सिंह जिन्हें छुट्टी आना सी 13 तरीक नूं, पर 13 तरीक नूं छुट्टी आउण दी बजाय उह तिरंगे दे विच लिपटिया आ। उन्हें अपनी शादी के एक रिकॉर्ड कायम किया कि उन्हें किसानी झंडे ला के व्याहुण गया ते अपनी लाड़ी नूं किसानी झंडे दे नाल ट्रैक्टर दे उत्ते बहा के लिया ते आप जय जवान जय किसान दे नारे ला के इत्थों तुरिया। जे साडे बच्चे किसान ने ते ओह बार्डरां दे उत्ते गोली खाण वास्ते भी अगे ने। पर यह सरकारां नूं सोचना चाहीदा भी ये जिहड़े वर्ल्ड कप है घट्टो घट पाकिस्तान दे नाल ना होण, क्योंकि पाकिस्तान साडा मुढ कदीम तो वैरी देश है। अतवाद सारा पाकिस्तान तो आ रहा ते जिन्ने उत्थे पाकिस्तानी आ रहे साडे बच्चों दे नाल लड़ के साडे बच्चों नूं मार रहे हैं, वह लोग छिप के बार करें या फिर सीधा मुकाबला करन। मैं एक गल होर कहनी चाहुंदा ये सेंटर सरकारां नूं भी कि या तां साडी फौज नूं खुल दे देण, साडी फौज नूं खुल दे देण, एक हफ्ते दे विच सफाया कर देना इन्हां ने। इन्हां नूं खुल कोई नहीं है, ये गोली चलाउण लगे भी 100 वारी सोचदे आ, उन्हां लोकां दे वास्ते परवाह कोई नहीं है, वह असला लैके घूमदे आ ते साडे बच्चों दे आके गोलियां ताड़ ताड़ मार के चले जाते हैं। साडा हल कोई नहीं, एक हल जे सरकार ने हल करना होवे एक हफ्ते दे विच सारा ही हल हो सकता, पर ये अपनी राजनीति कर रहे हैं, ये उत्ते साडे बच्चों दे मुल पवा रहे हैं।